ਸਾਰਿਆਂ ਤੋਂ ਪਹਿਲਾਂ ਮੈਨੂੰ ਮਤਲਬ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ 'ਤੇ ਮਤਲਬ ਹੈਗਾ ਗਾ ਅਤੇ ਸਾਰਿਆਂ ਨੂੰ ਸ਼ਾਨਾ ਸ਼ਹੀਦੀ ਦਿਹਾੜੇ 'ਤੇ ਸਾਰਿਆਂ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਅਤੇ ਗਾਇਜ਼ ਜਿਹੜੇ ਦੇਖੋ ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਣਾਮ। ਠੀਕ ਹੈ ਗਾਇਜ਼, ਤਾਂ ਗਾਇਜ਼ ਹੁਣ ਕੱਲ੍ਹ ਦੀ ਰਾਤ ਮਤਲਬ ਉਹ ਜੰਗ ਲੜੇ ਸੀ ਨਾ ਵਿਚਾਰੇ, ਤਾਂ ਗਾਇਜ਼ ਦੇਖੋ ਹੁਣ ਮਤਲਬ ਕਿ ਮੇਰੇ ਜਿੱਡੇ ਹੋਣ ਕਾਰਨ ਮਤਲਬ ਮੇਰੇ ਜਿੱਡੇ ਹੋ ਗਏ ਸੀ ਉਹ, ਅਤੇ ਦੇਖੋ ਉਹਨਾਂ ਨੂੰ ਮਤਲਬ ਨੀਹਾਂ 'ਚ ਚਿੰਤਾ ਸੀਗਾ, ਪਰ ਉਹ ਆਪਣੀ ਬੁੱਕ 'ਚ ਲਿਆ ਹੋਇਆ ਨੀਹਾਂ 'ਚ ਮਤਲਬ ਬਹੁਤ ਬੁੱਕਾਂ ਗਈਆਂ ਲਿਖਿਆ ਹੋਇਆ ਗਾ ਵੀ ਨੀਹਾਂ 'ਚ ਚਿੰਤਾ ਸੀ, ਪਰ ਨੀਹਾਂ ਤੋਂ ਚਿੰਨ ਤੋਂ ਬਾਅਦ ਫਿਰ ਵੀ ਮਰੇ ਨਹੀਂ ਸੀ। ਫਿਰ ਉਹਨਾਂ ਦੇ ਹੈ ਨਾ ਫਿਰ ਮਤਲਬ ਉਹ ਔਰੰਗਜ਼ੇਬ ਨੂੰ ਮਤਲਬ ਸਿਪਾਹੀ ਕਹਿੰਦੇ ਵੀ ਇਹ ਤਾਂ ਅੱਜ ਤੱਕ ਮਰਿਆ ਨਹੀਂ। ਅਤੇ ਫਿਰ ਉਹਨਾਂ ਨੇ ਮਤਲਬ ਉਹਨਾਂ ਨੂੰ ਹੈ ਨਾ ਆਏ ਫੜ ਕੇ ਅਤੇ ਮਤਲਬ ਉਹਨਾਂ ਨਾਲ ਗੱਲ ਮਤਲਬ ਉਹਨਾਂ ਨੂੰ ਮਾਰਤਾ ਸੀ, ਇੱਦਾਂ ਮਤਲਬ ਮਰੇ ਸੀ ਉਹ। ਤਾਂ ਗਾਇਜ਼ ਜਦੋਂ ਕੋਈ ਇੱਦਾਂ ਦੀ ਮੌਤ ਮਰਦਾ ਤਾਂ ਇਹਨਾਂ ਨੂੰ ਮਤਲਬ ਮਰਨਾ ਨਹੀਂ, ਇਹਨੂੰ ਸ਼ਹੀਦ ਕਹਿੰਦੇ ਆ। ਤਾਂ ਗਾਇਜ਼ ਹੁਣ ਆਪਾਂ ਦੇਖਦੇ ਹਾਂ ਸਮਾਊ ਸਕੂਲ ਦੇ GPS ਸਮਾਊ ਸਕੂਲ ਦੇ ਬੱਚਿਆਂ ਦੇ ਟੇਲੈਂਟ, ਉਹ ਤਾਂ ਮਤਲਬ ਕਮਿਸ਼ਨੀ ਗੋਦੇ ਆ, ਬਹੁਤ ਵਧੀਆ ਜੀ, ਮੈਨੂੰ ਵੀ ਬਹੁਤ ਵਧੀਆ ਲੱਗੀ, ਤੇ ਤੁਸੀਂ ਵੀ ਜ਼ਰੂਰ ਦੇਖਿਓ। ਕੋਟੀ ਕੋਟੀ ਪ੍ਰਣਾਮ, ਆਪੇ ਤੁਸੀਂ ਦੱਸਿਆ ਆਏ।